ਰੇਹੜੀ ਫੜੀਆਂ ਵਾਲਿਆਂ ਦੀ ਹਮਾਇਤ ਕਰਨ ਦੇ ਮਾਮਲੇ ਦੇ ਵਿੱਚ ਲੁਧਿਆਣਾ ਪੁਲਿਸ ਵੱਲੋਂ ਅਕਾਲੀ ਦਲ ਦੇ ਯੂਥ ਜ਼ਿਲ੍ਹਾ ਪ੍ਰਧਾਨ ਅਤੇ ਅਕਾਲੀ ਦਲ ਦੇ ਜ਼ਿਲ੍ਹਾ ਪ੍ਰਧਾਨ ਤੇ 188 ਤਹਿਤ ਦਰਜ ਕੀਤੇ ਗਏ ਮਾਮਲੇ ਨੂੰ ਲੈ ਕੇ ਅੱਜ ਅਕਾਲੀ ਦਲ ਦਾ ਵਫਦ ਲੁਧਿਆਣਾ ਦੇ ਪੁਲਿਸ ਕਮਿਸ਼ਨਰ ਨੂੰ ਮਿਲਣ ਲਈ ਪਹੁੰਚਿਆ, ਜਿੱਥੇ ਵਫਦ ਵੱਲੋਂ ਪੁਲਿਸ ਕਮਿਸ਼ਨਰ ਨੂੰ ਦੋਵਾਂ ਆਗੂਆਂ ਤੇ ਦਰਜ ਕੀਤੇ ਗਏ ਪਰਚੇ ਰੱਦ ਕਰਨ ਦੀ ਮੰਗ ਕੀਤੀ ਗਈ ਅਤੇ ਅਜਿਹਾ ਨਾ ਕਰਨ ਤੇ DGP ਪੰਜਾਬ ਅਤੇ ਫਿਰ ਹਾਈ ਕੋਰਟ 'ਚ ਪਟੀਸ਼ਨ ਪਾਉਣ ਦੀ ਵੀ ਗੱਲ ਕਹੀ। ਤੁਹਾਨੂੰ ਦਰਖਾਸਤ ਦੇ ਕੇ ਆਏ ਹਾਂ ਜੋ ਇੱਕ FIR ਦਫਾ 188 ਥੱਲੇ ਦਰਜ ਕੀਤੀ ਗਈ ਸੀ, ਸਾਡੇ ਜ਼ਿਲ੍ਹਾ ਪ੍ਰਧਾਨ ਸਰ ਰਣਜੀਤ ਸਿੰਘ ਢਿੱਲੋਂ, ਸ੍ਰੀ ਗੁਰਦੀਪ ਸਿੰਘ ਗੋਸ਼ਾ ਦੋਨਾਂ ਦੇ ਖਿਲਾਫ਼ ਕੀਤੀ ਸੀ, ਹੋਰ ਬੰਦਿਆਂ ਦੇ ਖਿਲਾਫ਼ ਉਹਨੂੰ ਕੈਂਸਲ ਕੀਤਾ ਜਾਵੇ। ਪਹਿਲੀ ਗੱਲ ਤਾਂ ਜਿਹੜੇ ਦੋਨਾਂ ਨੇ ਧਰਨਾ ਨਹੀਂ ਲਗਾਇਆ, ਜਿਹੜਾ ਧਰਨਾ ਲੱਗਿਆ ਹੋਇਆ ਸੀ ਆਲਰੇਡੀ ਇਹ ਉਹਦੇ ਵਿੱਚ ਗਏ ਸੀ, ਉਹਨੂੰ ਸਮਝਾਉਣ ਗਏ ਸੀ, ਉਹਨੇ ਜਿਹੜੇ ਆ ਪ੍ਰੋਬਲਮ ਹੈਗੀਆਂ ਦੁੱਖਾਂ ਦੁੱਖ ਜਿਹੜੇ ਇਹਨਾਂ ਦੇ ਸੁਣਨ ਗਏ ਸੀਗੇ। ਸਭ ਤੋਂ ਵੱਡੀ ਗੱਲ ਹੈ, ਕੱਲ੍ਹ ਹੀ ਤੁਸੀਂ ਦੇਖਿਆ ਹੋਊਗਾ ਸ਼ਹੀਨ ਬਾਗ ਜਿਹੜਾ ਹੈਗਾ ਉਹਦੇ ਵਿੱਚ ਸੁਪਰੀਮ ਕੋਰਟ ਨੇ ਕਿਹਾ ਕਿ ਧਰਨਾ ਲਗਾਉਣਾ ਇਲੀਗਲ ਨਹੀਂ ਹੈਗਾ, ਇੱਕ ਹਥਿਆਰ ਹੈ, ਰਾਈਟ ਹੈ, ਆਰਟੀਕਲ 21 ਹੈਗਾ ਵਾ ਜੇ ਥੱਲੇ ਕੋਨਸਟੀਟਿਊਸ਼ਨ ਦਾ, ਜੇ ਥੱਲੇ ਵਿਧ ਮਰਿਆਦਾ ਦੇ ਵਿੱਚ ਅਗਰ ਰਹਿ ਕੇ ਧਰਨੇ ਲਗਾਏ ਜਾਂਦੇ ਆ ਤਾਂ ਕਾਨੂੰਨੀ ਤੌਰ 'ਤੇ ਠੀਕ ਨੇ। ਸੈਕਸ਼ਨ 27 ਹੈਗਾ ਸਾਡਾ, ਕਿਉਂਕਿ ਇਹ ਵੈਂਡਰ ਸਟਰੀਟ ਵੈਂਡਰ ਇੱਕ ਐਕਟ ਬਣਾਇਆ 2014 ਦੇ ਵਿੱਚ, ਜਿਹਦੇ ਥੱਲੇ ਸੈਕਸ਼ਨ 27 ਥੱਲੇ ਪੁਲਿਸ ਨੂੰ ਬਿਲਕੁਲ ਮਨਾ ਕੀਤਾ ਗਿਆ ਸੀ ਤੁਸੀਂ ਇਹ 'ਚ ਇੰਟਰਫੇਅਰ ਨਹੀਂ ਕਰਨਾ। ਉਹਦੇ ਬਾਵਜੂਦ ਪੁਲਿਸ ਦਾ ਇੰਟਰਫੇਅਰ ਜਿਹੜੀ ਕੀਤੀ ਹੈ, ਇੱਕ FIR ਰਜਿਸਟਰ ਕੀਤੀ ਹੈਗੀ ਹੈ, ਇਹ ਗਲਤ ਹੈ। ਸੈਕਸ਼ਨ 33 ਹੈਗਾ ਜਿਹਦੇ ਵਿੱਚ ਲਿਖਿਆ ਗਿਆ ਕਿ ਭਾਈ ਜਿੰਨੀ ਹੈਗੀ ਹੈ ਇਹ ਐਕਟ ਜਿਹੜਾ ਆਪਣਾ ਵੀ ਸੰਪੂਰਨ ਐਕਟ ਹੈ, ਇਹ ਤੋਂ ਇਲਾਵਾ ਹੋਰ ਕੋਈ ਕਾਨੂੰਨ ਇਹਨੂੰ ਓਵਰਰਾਈਡ ਨਹੀਂ ਕਰੂਗਾ। ਇਹ ਜਿਹੜੇ ਤੱਥ ਹੈ ਦੇਖਦਿਆਂ ਹੋਇਆ ਜਿਹੜਾ ਆਪਣੇ ਲੋਕਲ SHO ਹੈ ਉਹਨਾਂ ਨੂੰ FIR ਰਜਿਸਟਰ ਕੀਤੀ 188 ਦੀ, ਉਹ ਬਿਲਕੁਲ ਗਲਤ ਹੈ। ਹੁਣ ਇਹਦੇ 'ਚ ਇੱਕ ਦੇਖਣ ਵਾਲੀ ਗੱਲ ਬਹੁਤ ਜ਼ਰੂਰੀ ਹੈ, ਉਹ ਇਹ ਕਿ ਕੋਈ ਪ੍ਰਾਈਵੇਟ ਤੌਰ 'ਤੇ ਕਿਸੇ ਨੇ ਕੋਈ ਕੰਪਲੇਂਟ ਨਹੀਂ ਕੀਤੀ ਕਿ ਭਾਈ ਇੱਥੇ ਰਸਤਾ ਰੁਕਿਆ ਹੋਇਆ, ਧਰਨਾ ਲੱਗਿਆ ਹੋਇਆ ਜਾਂ ਧਰਨੇ ਦੇ ਕਰਕੇ ਲੋਕਾਂ ਨੂੰ ਦਿੱਕਤ ਹੈ। SHO ਸਾਹਿਬ ਬਹਾਦਰ ਜਿਹੜੇ ਕੰਪਲੇਨੈਂਟ ਨੇ ਉਹ ਆਪਣੇ ਲੈਵਲ ਦੇ ਉੱਤੇ ਧਰਨਾ ਬਣਾਈ ਜਾਂਦੇ ਨੇ, ਆਪਣੇ ਲੈਵਲ 'ਤੇ ਰੁਕਾਵਟਾਂ ਪੈਦਾ ਕਰੀ ਜਾਂਦੇ ਨੇ ਅਤੇ ਵੱਡੇ ਆਲਾ ਅਫਸਰਾਂ ਨੂੰ ਜਿਹੜਾ ਹੈਗਾ ਵਾ ਉਹਨੂੰ ਮਿਸਗਾਈਡ ਕਰ ਰਹੇ, ਉਹਨਾਂ ਨੂੰ ਦੱਸਿਆ ਨਹੀਂ ਇਹਨਾਂ ਨੇ ਕਿ ਭਾਈ ਉੱਥੇ ਕੋਈ ਇੱਦਾਂ ਦੀ ਗੱਲ ਨਹੀਂ ਜਿਹਦੇ ਕਰਕੇ ਕਿ ਲੋਕਾਂ ਨੂੰ ਕੋਈ ਇਨਕਨਵੀਨੀਅੰਸ ਹੋਈ ਹੋਵੇ ਜਾਂ ਕਾਨੂੰਨ ਦੀ ਕੋਈ ਉਲੰਘਣਾ ਹੁੰਦੀ ਹੋਵੇ। ਉਹਦੇ ਸਬੰਧ ਦਰਖਾਸਤ ਦੇ ਕੇ ਆਏ ਹਾਂ, ਸਾਡੇ CP ਸਾਹਿਬ ਨੇ ਸੁਣੀ ਹੈ ਸਾਰੀ ਗੱਲ ਅਤੇ ਉਹਨਾਂ ਨੇ ਪ੍ਰੋਮਿਸ ਕੀਤਾ ਕਿ ਜੋ ਕਾਨੂੰਨੀ ਤੌਰ 'ਤੇ ਠੀਕ ਹੋਊਗਾ ਔਰ ਜੋ ਅਗਰ ਅਸੀਂ ਤੱਥ ਦਿੱਤੇ ਨਾਲ ਕਾਨੂੰਨ ਦਿੱਤਾ ਉਹਦੇ ਅਕੋਰਡਿੰਗਲੀ ਆ ਕਾਰਵਾਈ ਕਰਨਗੇ ਅਤੇ ਕਾਰਵਾਈ ਕਰਕੇ ਜੇ ਕੋਈ ਦੋਸ਼ੀ ਇੱਦਾਂ ਦਾ ਕੋਈ SHO ਹੁੰਦਾ ਵੀ ਹੈ ਉਹ ਤਹਿਤ ਅਸੀਂ ਤਾਂ ਮੰਗ ਕਰਾਂਗੇ ਨਾਲ 218 ਦੀ ਕਾਰਵਾਈ ਕੀਤੀ ਜਾਵੇ ਤਾਂ ਕਿ ਉਹਨੇ ਗਲਤ ਕਾਨੂੰਨ ਦੀ ਜਿਹੜੀ ਹੈਗੀ ਹੈ ਉਹਨੇ ਤੋੜ ਕੇ ਉਹਨੇ ਜਿਹੜਾ FIR ਰਜਿਸਟਰ ਕੀਤੀ ਗਲਤ FIR ਰਜਿਸਟਰ ਕੀਤੀ ਹੈ ਉਹਦੇ ਖਿਲਾਫ਼ ਕਾਰਵਾਈ ਪੁਲਿਸ ਐਕਟ ਦੇ ਵਿੱਚ ਵੀ ਕੀਤੀ ਜਾਵੇ। ਅੱਛਾ, ਜੇ ਇਹਨਾਂ ਵੱਲੋਂ ਨਾ ਮੰਨੀ ਗਈ ਤੁਹਾਡੀ ਮੰਗ ਅਤੇ ਤੁਸੀਂ ਐਡਵੋਕੇਟ ਹੋ ਅਤੇ ਕੀ ਕਾਨੂੰਨੀ ਅੱਗੇ ਚਾਰੇ ਜੀ ਕੀ? ਦੇਖੋ, ਅਗਰ ਇਹ ਨਹੀਂ ਮੰਨਦੇ ਹੈਗੇ ਸਾਡੇ ਕੋਲ ਜਿਹੜਾ ਹਥਿਆਰ ਹੈਗਾ ਅਸੀਂ ਰਿਟ ਫਾਈਲ ਕਰਾਂਗੇ ਔਰ ਇਸ ਤੋਂ ਇਲਾਵਾ DGP ਨੂੰ ਪੇਸ਼ DGP ਸਾਹਿਬ ਨੂੰ ਅਸੀਂ ਮਿਲਾਂਗੇ ਅਤੇ ਫਿਰ ਅਸੀਂ ਮੰਗ ਕਰਾਂਗੇ ਕਿ ਜਿਹੜਾ ਪੁਲਿਸ ਅਫਸਰ ਹੈਗੇ ਆ ਜਿਨ੍ਹਾਂ ਨੂੰ ਕਾਨੂੰਨ ਦੀ ਨੌਲੇਜ ਨਹੀਂ ਹੈਗੀ, ਜਿਹੜੇ ਕਿ ਆਪਣਾ ਨੂੰ SHO ਲੱਗੇ ਹੋਏ ਨੇ ਜਾਂ ਇਨਵੈਸਟੀਗੇਟਿੰਗ ਅਫਸਰ ਲੱਗੇ ਆ, ਇੱਦਾਂ ਜਿਹੜੇ ਬੰਦਿਆਂ ਨੂੰ ਇਮੀਡੀਏਟਲੀ ਪੰਜਾਬ ਪੁਲਿਸ ਜਿਹੜੇ ਹੈਗੇ ਪੁਲਿਸ ਰੂਲਸ ਉੱਥੇ ਡਿਸਮਿਸ ਕੀਤਾ ਜਾਵੇ ਅਤੇ ਨਾਲ ਰਿਟ ਫਾਈਲ ਕਰਾਂਗੇ ਕਿ 188 ਨਹੀਂ ਬਣਦੀ, ਜਿਹੜਾ ਸੁਪਰੀਮ ਕੋਰਟ ਦੇ ਆਰਡਰਸ ਹੈਗੇ ਹਾਈ ਕੋਰਟ ਦੇ ਆਰਡਰਸ ਹੈਗੇ ਆ ਉਹਨਾਂ ਦੇ ਅਕੋਰਡਿੰਗ ਜਿਹੜੀ ਪ੍ਰੋਸੀਡਿੰਗ ਸਟੇ ਕਰਕੇ FIR ਕੁਐਸ਼ ਕਰਾਵਾਂਗੇ। ਜੀ ਦੇਖੋ, ਅੱਜ ਸ਼੍ਰੋਮਣੀ ਅਕਾਲੀ ਦਲ ਦੀ ਇੱਕ ਡੈਲੀਗੇਸ਼ਨ ਜਿਹਦੇ ਵਿੱਚ ਸਰਦਾਰ ਰਣਜੀਤ ਸਿੰਘ ਜੀ ਸਾਡੇ ਜ਼ਿਲ੍ਹਾ ਜਥੇਦਾਰ, ਸਾਹਿਬ ਗੋਲਵੜੀਆ ਜੀ, ਸਾਹਿਬ ਹਰਭਜਨ ਸਿੰਘ ਜੀ ਡਾਂਗ, ਬੀਬੀ ਦਿਆਲ, ਅਸੀਂ ਸਾਰੇ ਸੀ। ਅਸੀਂ ਕਮਿਸ਼ਨਰ ਸਾਹਿਬ ਨੂੰ ਮਿਲ ਕੇ ਇਸ ਗੱਲ ਦਾ ਰੋਸ ਜ਼ਾਹਰ ਕੀਤਾ ਕਿ ਇੱਕ ਪਰਚਾ 188 ਦਾ ਸਾਹਿਬ ਗੁਰਦੀਪ ਸਿੰਘ ਗੋਸ਼ਾ ਅਤੇ ਸਾਹਿਬ ਰਣਜੀਤ ਸਿੰਘ ਢਿੱਲੋਂ ਦੇ ਖਿਲਾਫ਼ ਕੀਤਾ। ਇਹਨਾਂ ਦਾ ਕਸੂਰ ਇਹੀ ਸੀ ਕਿ ਸ਼ਹਿਰ ਵਿੱਚ ਰੇਹੜੀ ਵਾਲਿਆਂ ਦੀ ਕਾਰਪੋਰੇਸ਼ਨ ਦੇ ਅਗੇਂਸਟ ਸਟ੍ਰਾਈਕ ਚੱਲ ਰਹੀ ਹੈ, ਕਾਰਪੋਰੇਸ਼ਨ ਉਹਨਾਂ ਨੂੰ ਪਰਮਿਸ਼ਨ ਦੇ ਕੇ, ਲਾਇਸੈਂਸ ਦੇ ਕੇ ਰੇਹੜੀਆਂ ਨਹੀਂ ਲਾਉਣ ਦਿੰਦੀ।
ਅਤੇ ਇਹ ਉਹਨਾਂ ਦੇ ਉੱਥੇ ਲੱਗੇ ਹੋਏ ਧਰਨੇ ਅਤੇ ਉਹਨਾਂ ਦੀ ਗੱਲ ਅਤੇ ਉਹਨਾਂ ਨੂੰ ਹਮਾਇਤ ਡਿਕਲੇਅਰ ਕਰਨ ਗਏ ਸੀ। ਪਰ ਸਾਨੂੰ ਇਸ ਗੱਲ ਦਾ ਬੜਾ ਦੁੱਖ ਹੋਇਆ, ਅਫਸੋਸ ਹੋਇਆ ਕਿ ਇੱਕ ਬਹੁਤ ਵੱਡਾ ਨਾਇਨਸਾਫੀ ਕੀਤੀ ਗਈ ਸ਼੍ਰੋਮਣੀ ਅਕਾਲੀ ਦਲ ਦੇ ਲੀਡਰਸ ਦੇ ਖਿਲਾਫ਼। ਇੱਕ ਯੂਥ ਵਿੰਗ ਦਾ ਪ੍ਰਧਾਨ, ਇੱਕ ਸ਼੍ਰੋਮਣੀ ਅਕਾਲੀ ਦਲ ਮੇਨ ਦਾ ਪ੍ਰਧਾਨ ਅਤੇ 188 ਦਾ ਪਰਚਾ ਉਹਨਾਂ 'ਤੇ ਕੀਤਾ। ਸੋ ਅਸੀਂ ਇੱਕ ਮੰਗ ਕੀਤੀ ਹੈ ਕਿ ਇਹ ਜਿਹੜਾ ਸਾਡੇ ਨਾਲ ਧੱਕਾ ਹੋਇਆ ਉਹਨੂੰ ਤੁਰੰਤ ਇਨਸਾਫ਼ ਦਵਾਇਆ ਜਾਵੇ। ਅਤੇ ਸਾਨੂੰ ਉਹਨਾਂ ਨੇ ਕਿਹਾ ਹੈਗਾ ਕਿ ਮੈਂ ਜਲਦੀ ਹੋਈ ਇਸ ਵਿੱਚ ਤੁਹਾਨੂੰ ਆਪਣੀ ਇਨਕੁਆਇਰੀ ਕਰਾ ਕੇ ਲੋੜੀਂਦੀ ਕਾਰਵਾਈ ਕਰਕੇ ਇਨਸਾਫ਼ ਦਵਾਊਂਗਾ। ਤੋ ਮੈਂ ਦੂਸਰੀ ਗੱਲ ਇਹ ਕਹਿਣੀ ਚਾਹੁੰਦਾ ਹੈਗਾ ਕਿ ਮਿਊਂਸੀਪਲ ਕਾਰਪੋਰੇਸ਼ਨ ਆਲਰੇਡੀ ਇਹ ਰੇਹੜੀ ਵੈਂਡਰਸ ਤੋਂ ਲਾਇਸੈਂਸ ਫੀ ਲੈ ਚੁੱਕੀ ਹੈ, ਰੇਹੜੀ ਵੈਂਡਰਸ ਦੇ ਉਹਨਾਂ ਨੂੰ ਲਾਇਸੈਂਸ ਦੇ ਬੈਠੀ ਹੈ ਅਤੇ ਉਹਨਾਂ ਨੂੰ ਕੋਈ ਹੱਕ ਨਹੀਂ ਗਾ ਜਿਹੜੀ ਉਹਨਾਂ ਨੇ ਹਾਈ ਕੋਰਟ 'ਚ ਅੰਡਰਟੇਕਿੰਗ ਦਿੱਤੀ ਹੈ ਕਿ ਜਿੰਨਾ ਚਿਰ ਕਾਰਪੋਰੇਸ਼ਨ ਵਿੱਚ ਜ਼ੋਨਿੰਗ ਨਹੀਂ ਹੁੰਦੀ ਅਤੇ ਰੇਹੜੀ ਵਾਲਿਆਂ ਨੂੰ ਸਾਈਟਸ ਅਲੋਟ ਨਹੀਂ ਹੁੰਦੀਆਂ, ਉਹਨਾਂ ਨੂੰ ਮੌਜੂਦਾ ਥਾਵਾਂ ਤੋਂ ਨਹੀਂ ਹਟਾਉਣਗੇ। ਇਹ ਜਿਹੜੀ ਧੱਕੇਸ਼ਾਹੀ ਚੱਲ ਰਹੀ ਹੈ, ਇਹ ਪੋਲੀਟੀਕਲ ਵੈਂਡੇਟਾ ਅਤੇ ਡਰਾਮਾ ਕਰ ਰਹੀ ਹੈ ਰੂਲਿੰਗ ਧਿਰ, ਕਿਉਂਕਿ ਇਹ ਗਰੀਬ ਲੋਕ ਹੁਣ ਕਾਂਗਰਸ ਦੇ ਸਦਾਏ ਹੋਏ ਕਾਂਗਰਸ ਦੇ ਨਾਲ ਨਹੀਂ, ਉਸ ਕਰਕੇ ਉਹਨਾਂ ਦੇ ਦਾਮ 'ਚ ਨੱਕ ਦਿੱਤਾ ਹੋਇਆ। ਸੋ ਸਾਨੂੰ ਉਮੀਦ ਹੈ ਕਿ ਕਮਿਸ਼ਨਰ ਸਾਹਿਬ ਨੇ ਸਾਨੂੰ ਜਿਵੇਂ ਪੇਸ਼ੈਂਟਲੀ ਸੁਣਿਆ ਹੈਗਾ, ਉਮੀਦ ਰੱਖਦੇ ਹਾਂ ਕਿ ਇਨਸਾਫ਼ ਮਿਲੂਗਾ, ਨਹੀਂ ਫਿਰ ਉਸ ਤੋਂ ਬਾਅਦ ਦੇਖਾਂਗੇ ਫਿਰ।